सत श्री अकाल जी, चढ़दी कला टाइम टीवी वेख रहे सारे दर्शकों का स्वागत है। तुसी देख रहे हो प्रोग्राम सीधी गल प्रोफेसर मनजीत सिंह दे नाल। मैं हाँ थोड़े नाल मनदीप कौर खालसा। प्रोफेसर मनजीत सिंह जी साडे नाल जुड़ चुके हैं, सब तो पहले उन्होंने स्वागत कर रहे हैं। प्रोफेसर साहब जी स्वागत है जी आप जी का। बहुत बहुत धन्यवाद मनदीप जी। जी प्रोफेसर साहब जी, असी प्रोग्राम की शुरुआत जी है साधु सिंह धर्मसोत के खिलाफ जो प्रदर्शन हो रहे हैं इस इन्ह खबरों तो लै लीए। पंजाब जगह जगह पर वक् वक् पार्टियां वालों धर्मसोत के खिलाफ प्रदर्शन किए गए, मुजाहरे किए गए, उन्होंने पुतले फूके गए। आम आदमी पार्टी ने जो धर्मसोत की रिहायश के नेड़े अनोखे ढंग प्रदर्शन किया, जिथे कि जो लीगल सैल वाले ने अपने आप को संगलों में जकड़िया आम आदमी पार्टी के लीगल सैल ने। सो इस तरह वक्री वक्री जगह पर जी है प्रोटेस्ट करके लोग विरोध जता रहे हैं, जो स्कॉलरशिप घोटाला होया तो इसके खिलाफ जो है कार्रवाई करते हुए साधु सिंह धर्मसोत के खिलाफ कार्रवाई की मांग कर रहे हैं। मनदीप, ये सब तो वड्डा मुद्दा इसलिए भी दुखदायक हैगा और तूल फड़ूगा, क्योंकि इहो जी हालात बन गई है जिवें वड्डी मच्छी छोटी मच्छियां नूं खांदी हैगी। क्योंकि देखो धर्मसोत भी रिजर्व कॉन्स्टिट्यूएंसी चो आउंदे आ ते उन्हां ने गरीबां दे दलितां दे जिहड़े फैलोशिप सी उह देणे सी कई सालां तों वह लटकते आ रहे हैं। बच्चों दी डिग्रियां तक भी वो कॉलेज जिहड़े आ जां यूनिवर्सिटियां रिलीज़ नहीं कर रही, क्योंकि उन्होंने फीसां स्कॉलरशिप च देनियां सी, स्कॉलरशिप सरकार दे नहीं रही। हुण जदों भी ये वंड होई स्कॉलरशिप दी, कई किस्म दा स्कैम आ वह भी पिक एंड चूज होई है, किसी नूं ये नहीं पता कि किहड़े कॉलेज नूं क्यों दिता गया, कि वह गाइडलाइनज कोई तय कीतियां गईयां सी। घट्टो घट्ट इस रिपोर्ट दे विच ते क्लीयरली नहीं आ रही जिहड़ी रिपोर्ट हुणे उदों दे प्रिंसीपल सैकटरी ने दिती हैगी, जिहड़े कि हुण अडिशनल चीफ सैकटरी है। इस तरीके जो 64 करोड़ का जां 63 करोड़ 99 लाख का घपला जिहदा कोई रिकॉर्ड ही नहीं मिल रहा, जिहदे करके सब तो वध इस किस्म का गुस्सा जगह जगह पर पाया जा रहा। कुदरती है जिहड़ा यूथ अकाली दल कल उन्होंने अमृतसर, जलंधर, पटियाला, मोहाली, होर सारे पंजाब के अलग अलग जिलों के वड्डे प्रोटेस्ट किए हैं। अकाली दल नूं तो काफ़ी एक घ्यो वांगू लग रहा मामला मसला जिहड़ा। इस तरह आम आदमी पार्टी ने भी पक्का तंबू जड़ा उहदे जिथे नाभे दे विच उहनां दी रेजिडेंस हैगी उहदे सामने पक्का प्रोटेस्ट का मोर्चा लाता। संगलां का मतलब यही है कि पहला ही जिहड़े मजदूर आ दलित आ उहनां दे उत्ते ते पहला ही समाजिक संगल पए हुए आ उहनां नूं, जिस करके फैलोशिप मिलदा उह संगल तोड़न लई मिलदा। पर उहनां दा यही कहना है कि अजे भी ये संगल होर भारे हुंदे लगदे आ और सानूं लंबी देर तक ये संगल रखने पैणगे, क्योंकि जो भी सरकार वल्लों एक लोकतंत्रिक सरकार वालों सोशल वेलफेयर स्कीम दी जे राह विच ही चट जाणियां आ इन्हां सरकारां ने, तां कुदरती है कि ये किते वो अजे जंजीरां टुट्टण दा ना नहीं लैंदियां। आउण वाले समें दे विच ये लंबे दौर आउण वाले समें च मनदीप इस तरह होऊगा कि मैनूं लगदा कि ये इसे तरीके नाल कुछ होर प्रोटेस्ट चलणगे। पर इहदे च एक जिहड़ी सब तो इंपोर्टेंट गल मैनूं देखण नूं मिल रही है कि चीफ मिनिस्टर साहब का जिहड़ा वतीरा हैगा वह बिल्कुल ही पक्षपाती वतीरा लगता। वह तो कहते इस गल नूं रहे है कि देखो मैं जी निरपक्ष चोण जिहड़ी है निरपक्ष जिहड़ी इनकुआरी करवाउणी आ। भाई निरपक्ष इनकुआरी किवें होगी? पहले हाँ जिहड़ी जांच जिहड़ी है निरपक्ष है, पहला तो तुहाडे सरकारी बंदे सीनियर बंदे ने कीती है, तो उस नूं तुसीं पक्षपाती क्यों कहिंदे आ? जे तुसीं करवाउणी आ दिलों निरपक्ष करवाउणी आ तां फिर सरकार तो लांभे होके कराओ ना। तुसीं खुद चीफ मिनिस्टर आ, तुहाडा अपना मिनिस्टर आ, चीफ सैकटरी नूं कह रहे हैं जिहड़ी तुहाडे अधीन आ, निरपक्ष जांच किवें होगी? निरपक्ष बिल्कुल नहीं होगी, यह पक्षपाती जांच हुण होगी, पहलां पक्षपाती जांच नहीं हैगी। इसलिए जे निरपक्ष करवाउणी आ उह सिटिंग जज तों कराई जाए, जां जिस तरह CBI जे तुहानूं ठीक लगदी है तो CBI तों कराओ। पंजाब सरकार ते चीफ मिनिस्टर तों अलग कोई एजेंसी करे तां उह निरपक्ष होगी, नहीं तो पक्षपाती होगी। ये फिर इस किस्म का तुसीं टाल मटोला करके जो अकालियां ने पिछले समय पिछलियां इलैक्शनां दे विच भुगतान भुगत्या आ जो सारा उन्हां नूं नतीजे भुगतने पए बरगाड़ी दे केस दे, इस वेले धर्मसोत तुहानूं लै के बह जूगा। इसलिए लोगों का भरोसा लोगों की परसैप्शन से आना कि इंसाफ होया बिना किसी पक्षपात तो जी इनकुआरी हुई है वह जरूरी हैगा, ये लगना भी चाहिए। पर अज की तरीक दे विच कोई यदा राह पता दिखता नज़र नहीं आ रहा मनदीप।
जी प्रोफेसर साहब, अगली खबर वाल जे असी वधीए तां जो पिछले दिनी साहिब श्री गुरु ग्रंथ साहिब जी दे सरूप जिहड़े गायब होए ने, रिकॉर्ड विच उहनां दी जिहड़ी है दस्ती एंट्री दिखा के ते सरूप जिहड़े गायब होण दा मामला जिहड़ा है तूल फड़दा जा रिहा है। इस मामले विच दिल्ली विच सुखबीर सिंह बादल दी रिहायश दे नेड़े जो है जागो पार्टी वल्लों मनजीत सिंह जी के दी प्रधानगी विच प्रोटेस्ट कीता गया, प्रदर्शन कीता गया। उन्हें कहा है कि इस मामले ते सुखबीर बादल दी चुप्पी जिहड़ी है उह सवालिया निशान लगाउंदी है, फिर उहनां नूं इस मामले ते कुछ ना कुछ बोलना चाहिए। इसे तरह ही पंथक तालमेल संगठन वालों भी एकजुट होने का सद्दा दिता गया है इस मामले ते सारिया नू। इस दे नाल ही पंजा प्यारिया ने जो जिन्हां पंजा प्यारिया नू अकाल श्री अकाल तख्त साहिब तो बर्खास्त शब्द मैं वरत रही हाँ कि उन्होंने ड्यूटी जी खत्म कर दी सी, उन्होंने भी मांग की है कि SGPC प्रधान जोड़े लौंगोवाल ने उन्हों का अस्तीफा जोड़ा उन्होंने मंगया। इस दाल ही जो रूप सिंह से सकत्र उन्होंने कहा है कि फिलहाल वो एकांतवास में नहीं, वो कहें कि मैनू बहर आ लें दो, अजय मैं होर जो बहुत कुछ दसना है। ਇਹ ਠੀਕ ਹੈ ਮਨਦੀਪ, ਤੁਸੀਂ ਕਾਫੀ ਹਿੱਸਾ ਤੇ ਖਬਰ ਦਾ ਦੱਸ ਹੀ ਦਿੱਤਾ, ਬਿਲਕੁਲ ਇਹੀ ਕੁਛ ਹੋ ਰਿਹਾ ਜਿੱਥੇ ਇੱਕ ਪਾਸੇ ਕਾਂਗਰਸ ਘਿਰੀ ਪਈ ਆ, ਦੂਜੇ ਪਾਸੇ ਅਕਾਲੀਆਂ ਦਾ ਘਿਰਨਾ ਉਨਾ ਹੀ ਹੋ ਗਿਆ ਆ, ਉਹਨਾਂ ਦੀ ਵੀ ਬੇਵਸੀ ਉਨੀ ਨਜ਼ਰ ਆ ਰਹੀ ਆ, ਕਿਉਂਕਿ ਭਾਵੇਂ ਉਹਨਾਂ ਨੇ ਰਣਜੀਤ ਸਿੰਘ ਢੱਡੀਆਂ ਵਾਲੇ ਦਾ ਕੇਸ ਲਿਆ ਕੇ ਸਵਰੂਪਾਂ ਦੇ ਕੇਸ ਨੂੰ ਆਈ ਗਈ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਇਸ ਤਰੀਕੇ ਨਾਲ ਸਿਰੇ ਨਹੀਂ ਲੱਗਣੀ ਜਦ ਤੱਕ ਪੂਰੀ ਥਾਰੋ ਇਨਕੁਆਇਰੀ ਹੋ ਕੇ ਇਕੱਲੀ ਇਕੱਲੀ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਦਾ ਜਾਂ ਸਵਰੂਪ ਦਾ ਕਿੱਥੇ ਗਿਆ, ਕਿਹਦੇ ਕੋਲ ਗਿਆ, ਕਿਵੇਂ ਗਿਆ, ਇਹ ਲੋਕਾਂ ਨੂੰ ਇਕੱਲੇ ਇਕੱਲੇ ਦਾ ਹਿਸਾਬ ਕਿਤਾਬ ਨਹੀਂ ਦਿੱਤਾ ਜਾਂਦਾ, ਤਾਂ ਇਹ ਮੁੱਦਾ ਇਵੇਂ ਇਵੇਂ ਹੀ ਗਰਮ ਰਹੂਗਾ। ਸਿੱਖ ਸਮੁਦਾਇ ਦੇ ਵਿੱਚ ਕੁਦਰਤੀ ਹੈ ਕਿ ਜਿਹੜੇ ਚੰਗੇ ਪੰਛਕ ਹੈ ਜਿਹੜੇ ਚਾਹੁੰਦੇ ਕਿ SGPC 'ਚ ਵੀ ਸੁਧਾਰ ਹੋਣ, SGPC 'ਚ ਸਭ ਕੁਝ ਠੀਕ ਨਹੀਂ ਹੈਗਾ, ਔਰ ਜਿਸ ਢੰਗ ਨਾਲ SGPC ਦੇ ਉੱਤੇ ਅਕਾਲੀਆਂ ਦੀ ਰਾਜਨੀਤੀ ਪਾਰੂ ਹੋ ਗਈ ਹੈ, ਉਸ ਤੋਂ ਵੀ ਮੁਕਤੀ ਪਾਉਣ ਲਈ ਲੋਕ ਜਿਹੜੇ ਸਾਰੇ ਆ ਉਹ ਜਿਹੜੇ ਵੀ ਸਿੱਖ ਸਮੁਦਾਇ ਦੇ ਜਾਂ ਕਹਿ ਲਓ ਸਿੱਖ ਮਾਰਗ 'ਤੇ ਜਾਂ ਸਿੱਖ ਸੋਚ 'ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੋਚ 'ਤੇ ਚੱਲਣ ਵਾਲੇ ਇਮਾਨਦਾਰ ਸੱਜਣ ਹੈਗੇ ਆ, ਉਹਨਾਂ ਦੇ ਦਿਲ ਵਿੱਚ ਇਸ ਗੱਲ ਦੀ ਟੀਸ ਜ਼ਰੂਰ ਹੈ, ਉਹਨਾਂ ਨੂੰ ਸੈਟਿਸਫਾਈ ਕਰਨਾ ਇੱਕ ਆਪਣੇ ਆਪ 'ਚ ਆਉਣ ਵਾਲੇ ਸਮੇਂ 'ਚ ਲਗਾਤਾਰ ਜਾਰੀ ਰਹੂਗਾ, ਉਹ ਔਖਾ ਹੈਗਾ। ਪਰ ਜੇ ਮੇਰਾ ਖਿਆਲ ਫੈਸਲਾ ਕਰ ਲਿਆ ਜਾਏ ਕਿ ਨਹੀਂ ਅਸੀਂ ਇਹ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਵਰੂਪ ਆ ਉਹ ਕਿੱਥੇ ਕਿੱਥੇ ਕਿਹਦੇ ਕੋਲ ਕਿਵੇਂ ਗਏ, ਇਹ ਗੱਲ ਦਾ ਜਵਾਬ ਜੇ ਲੋਕਾਂ ਨੂੰ ਮਿਲ ਜੇ ਤਾਂ ਸ਼ਾਂਤੀ ਮਿਲ ਸਕਦੀ ਆ। ਇਕੱਲਾ ਇਹੀ ਨਹੀਂ ਕਿ ਜਿਹੜੇ ਹੁਣ ਆਮ ਇੰਪਲਾਈ ਆ ਉਹਨਾਂ ਨੂੰ ਤੁਸੀਂ ਬਾਹਰ ਕਰ ਦਿੱਤਾ, ਇਹ 2015 ਦਾ ਕੇਸ ਆ, ਉਹਦੇ ਤੋਂ ਦੇਖੋ ਕਿੰਨੇ ਸਾਲ ਹੋ ਗਏ, 5 ਸਾਲ ਹੋ ਗਏ ਆ, ਅਤੇ ਜਿਹੜੀ ਗੱਲ ਇਹ ਲੌਂਗੋਵਾਲ ਦੇ ਕਰ ਰਹੇ ਆ ਕਿ ਉਹਦੀ ਵੀ, ਕਿਉਂਕਿ ਉਹ ਇੰਨੇ ਚਿਰ ਦੇ ਹੈਗੇ ਆ ਹੁਣ ਪ੍ਰਧਾਨ SGPC ਦੇ, ਉਹਨਾਂ ਦੀ ਵੀ ਮੌਡਲ ਡਿਊਟੀ, ਇਹ ਇੱਕ ਪੋਲੀਟਿਕਸ ਦਾ ਹਿੱਸਾ ਹੈ ਜੋ ਉਹ ਕਰ ਦੇਣ, ਉਹ ਰਿਜ਼ਾਈਨ ਵੀ ਕਰ ਦੇਣ, ਕੋਈ ਲੌਂਗੋਵਾਲ ਸਾਹਿਬ ਵਰਗੇ ਹੋਰ ਆ ਜਾਣਗੇ, ਉਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ। ਸਵਾਲ ਹੈ ਕਿ ਉਹਦੇ ਅੰਦਰ ਜਿਹੜੀ ਕਰਪਸ਼ਨ ਇੰਨੀ ਹੈਗੀ ਕਿਸੇ ਕਿਸਮ ਦੀ ਵੀ, ਜੋ ਵੀ ਲੋਕਾਂ ਤੋਂ ਲੁਕਾ ਕੇ ਸਾਰਾ ਕੁਝ ਕੀਤਾ ਗਿਆ, ਉਹਦੀ ਪ੍ਰੋਪਰ ਆਡੀਟਿੰਗ ਨਹੀਂ ਹੋਈ, ਜਿਹੜੀ ਆਡੀਟਿੰਗ ਟੀਮ ਲਿਆਂਦੀ ਉਹਨੂੰ ਭਾਰੀ ਪੈਸੇ ਦਿੰਦੇ ਰਹੇ ਪਰ ਉਸਨੇ ਕਿਸੇ ਸਿਰੇ ਇਨਕੁਆਇਰੀ ਨਹੀਂ ਲਾਈ, ਇਹ ਸਾਰੀਆਂ ਗੱਲਾਂ ਜਦ ਤੱਕ ਲੋਕਾਂ ਦੇ ਕਲੀਅਰਲੀ ਅੱਲੇ ਪੱਲੇ ਨਹੀਂ ਪੈਂਦੀਆਂ ਤਾਂ ਇਹ ਜਿਹੜੀ ਅੱਗ ਵੀ ਇਸੇ ਤਰੀਕੇ ਦੇ ਨਾਲ ਇੱਕ ਪਾਸੇ SGPC ਵਿਰੁੱਧ ਔਰ ਦੂਜੇ ਪਾਸੇ ਅਕਾਲੀਆਂ ਵਿਰੁੱਧ ਧੁਖਦੀ ਰਹੂਗੀ। ਮੰਦੀ ਜੀ ਪ੍ਰੋਫੈਸਰ ਸਾਹਿਬ, ਹੁਣ ਜੇ ਅਸੀਂ ਅਗਲੀ ਖਬਰ ਲੈ ਲਈਏ ਤਾਂ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਨਾਲ ਸੰਬੰਧਿਤ ਮਾਸਟਰ ਮੋਟੀਵੇਟਰ ਯੂਨੀਅਨ ਵੱਲੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਗਈ। 100 ਦੇ ਕਰੀਬ ਮੋਟੀਵੇਟਰ ਇਕੱਠੇ ਹੋਏ ਸਨ, ਇਹਨਾਂ ਨੂੰ ਵੇਖ ਕੇ ਪੁਲਿਸ ਵੀ ਹੈਰਾਨ ਪਰੇਸ਼ਾਨ ਹੋ ਗਈ। ਇੱਕ ਤਾਂ ਜ਼ਿਆਦਾ ਵੱਡੀ ਗਿਣਤੀ ਸੀ ਜੋ ਕੋਰੋਨਾ ਦੇ ਕਾਰਨ ਪਾਬੰਦੀ ਲੱਗੀ ਹੋਈ ਹੈ ਪ੍ਰੋਟੈਸਟਾਂ ਅਤੇ ਪ੍ਰਦਰਸ਼ਨਾਂ 'ਤੇ, ਤਾਂ ਪੁਲਿਸ ਨੇ ਲਾਠੀ ਚਾਰਜ ਕੀਤਾ ਅਤੇ 8 ਜਿਹੜੇ ਆਗੂਆਂ ਨੂੰ ਹਿਰਾਸਤ ਵਿੱਚ ਵੀ ਲਿਆ। ਮਨਦੀਪ, ਹਾਂ ਥੋੜ੍ਹੀ ਜਿਹੀ ਅਲੱਗ ਅਲੱਗ ਅਖਬਾਰਾਂ 'ਚ ਅਲੱਗ ਅਲੱਗ ਨੰਬਰ ਆਏ ਆ, ਇਹ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ ਆਪਣੀ ਆਸ਼ੀਰਵਾਦ ਬਾਬਾ ਜੀ ਦੀ ਲੈ ਕੇ ਇਹਨਾਂ ਨੇ ਮਜ਼ਾਰਾ ਮੋਤੀ ਬਾਗ ਵੱਲ ਜਾਣਾ ਸੀਗਾ, ਇਹਨਾਂ ਨੂੰ ਰਾਜ ਰੋਕ ਲਿਆ ਜਿਵੇਂ ਹਮੇਸ਼ਾ ਰੋਕਦੇ ਆ, ਜਿਵੇਂ ਮੋਹਾਲੀ ਤੋਂ ਵੀ ਸਾਰੇ ਪ੍ਰਦਰਸ਼ਨ YPS ਚੌਂਕ ਲਾਗੇ ਰੋਕ ਲਏ ਜਾਂਦੇ ਆ, ਅੱਗੇ ਜਾ ਕੇ ਜਿਵੇਂ ਕੋਈ ਬਘਿਆੜ ਬੈਠਾ ਹੋਵੇ ਉਹ ਖਾ ਲੂਗਾ ਉਹਨਾਂ ਨੂੰ ਬਚਾਉਣ ਲਈ ਉੱਥੇ ਰੋਕ ਲਿਆ ਜਾਂਦਾ, ਇੰਝ ਦੱਸਿਆ ਜਾਂਦਾ। ਅਸਲ ਵਿੱਚ ਪੁਲਿਸ ਵੀ ਜਿਹੜੀ ਉੱਥੇ ਖੜੀ ਹੁੰਦੀ ਆ ਉਹੀ ਵੱਡੇ ਬਘਿਆੜਾਂ ਵਾਂਗੂ ਆਪਣਾ ਉਹਨਾਂ ਦਾ ਵਤੀਰਾ ਹੁੰਦਾ ਜੋ ਇਹਨਾਂ ਨੇ ਉੱਥੇ ਪਟਿਆਲੇ ਦੇ ਵਿੱਚ ਵੀ ਕੀਤਾ। ਮੈਨੂੰ ਲੱਗਦਾ ਇਹ ਸਾਨੂੰ ਪੁਲਿਸ ਦਾ ਤੇ ਸੁਧਾਰ ਜਿਹੜਾ ਲਾਜ਼ਮੀ ਤੌਰ ਤੇ ਕਰਨਾ ਪਊਗਾ। ਕੱਲ ਵੀ ਅਸੀਂ ਇਹਦੇ ਬਾਰੇ ਗੱਲਾਂ ਕੀਤੀਆਂ ਸੀ, ਜਿਹੜਾ ਵੀ ਜਿਹਨੂੰ ਵੀ ਫੜਦੇ ਆ ਕੁੱਟ ਮਾਰ ਜੇ ਉਹ ਸਾਰਾ, ਇਹ ਕੋਈ ਇਹ ਕਿਤੇ ਵੀ ਦੁਨੀਆ ਦੇ ਵਿੱਚ ਸਿਵਿਲਾਈਜ਼ ਸੁਸਾਇਟੀ ਵਿੱਚ ਇਹੋ ਜਿਹਾ ਵਤੀਰਾ ਨਹੀਂ ਹੈ। ਅਮਰੀਕਾ 'ਚ ਜੋ ਹੋ ਰਿਹਾ ਉਹਦਾ ਰਿਐਕਸ਼ਨ ਤੁਸੀਂ ਦੇਖ ਰਹੇ ਹਾਂ ਕਿ ਬਲੈਕ ਲਾਈਵਜ਼ ਮੈਟਰ ਕਿੱਡੀ ਵੱਡੀ ਮੂਵਮੈਂਟ ਚੱਲੀ ਆ, ਇੱਥੇ ਵੀ ਸਾਨੂੰ ਲੱਗਦਾ ਐਡੀ ਵੱਡੀ ਮੂਵਮੈਂਟ ਚਲਾਉਣੀ ਪਊਗੀ, ਤਾਂ ਹੀ ਇਹਨਾਂ ਦੀਆਂ ਲਾਠੀਆਂ ਜਿਹੜੀਆਂ ਉਹ ਕਿਤੇ ਥੱਲੇ ਸੁੱਟਣਗੀਆਂ, ਨਹੀਂ ਤੇ ਤੁਸੀਂ ਦੇਖਦੇ ਆ ਲਗਾਤਾਰ ਕਿ ਜਿਹੜਾ ਵੀ ਮੁਜ਼ਾਹਰਾ ਕਰਦਾ ਹੱਕ ਹਕੂਕ ਦੀ ਆਵਾਜ਼ ਕਰਦਾ, ਜੇ ਉਹ ਥੋੜ੍ਹਾ ਜਿਹਾ ਵੀ ਕਹਿਣ ਕਿ ਨਹੀਂ ਸਾਨੂੰ ਅੱਗੇ ਜਾਣ ਦਿਓ, ਕਿਸੇ ਨੇ ਕੋਈ ਉੱਥੇ ਬਿਲਡਿੰਗ ਢਾਉਣ ਥੋੜ੍ਹੀ ਚੱਲਿਆ, ਮੋਤੀ ਬਾਗ ਨੂੰ ਢਾਉਣ ਥੋੜ੍ਹੀ ਚੱਲਿਆ, ਪਰ ਕਿਸੇ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੋਣਾ ਚਾਹੀਦਾ। ਉਸ ਨੂੰ ਇਹਨਾਂ ਨੇ
ਜਦੋਂ ਉਹਨਾਂ ਨੇ ਜਿੱਦ ਕੀਤੀ ਤੇ ਇਹਨਾਂ ਨੇ ਕੁੱਟਿਆ ਮਾਰਿਆ, ਪ੍ਰਧਾਨ ਸੈਕਟਰੀ ਨੂੰ ਵੀ ਕੁੱਟਿਆ ਮਾਰਿਆ, ਕੱਲਾ ਕੁੱਟਿਆ ਮਾਰਿਆ ਨਹੀਂ 25 ਲੋਕਾਂ ਦੇ ਉੱਤੇ ਕੇਸ ਬਣਾ ਦਿੱਤੇ ਆ, 70 ਲੋਕਾਂ ਨੂੰ 70 ਲੋਕਾਂ ਦੇ ਉੱਤੇ ਕੇਸ ਬਣਾਇਆ, 25 ਲੋਕਾਂ ਨੂੰ ਅਰੈਸਟ ਕੀਤਾ। ਅੱਜ ਤੋਂ ਉਹਨਾਂ ਨੇ ਕਹਿੰਦੇ ਕਿ ਅਸੀਂ ਪ੍ਰਜੋਰ ਪ੍ਰਦਰਸ਼ਨ ਅੱਜ ਫਿਰ ਕਰਾਂਗੇ। ਇਸ ਤਰੀਕੇ ਨਾਲ ਮੇਰਾ ਖਿਆਲ ਆ ਕਿ ਉਹਨਾਂ ਦੀ ਆਵਾਜ਼ ਸੁਣਨ ਲਈ ਜੋ ਮੰਗ ਲੈ ਕੇ ਆਏ ਸੀ ਉਹਦੀ ਬਜਾਏ ਤੁਸੀਂ ਅੱਗਿਓਂ ਲਾਠੀਆਂ ਭਰਾਉਂਦੇ ਆ। ਕਿਸੇ ਵੀ ਸਰਕਾਰ ਨੂੰ, ਲੋਕਤੰਤਰਿਕ ਸਰਕਾਰ ਨੂੰ ਇਹ ਸੋਭਦਾ ਨਹੀਂ ਮਿਲਦੀ। ਬਿਲਕੁਲ ਜੀ, ਉਹਨਾਂ ਨੇ ਜੋ ਸਰਕਾਰ ਦੁਆਰਾ ਸਿੱਧੀ ਭਰਤੀ ਕਰਨ ਦਾ ਐਲਾਨ ਕੀਤਾ ਗਿਆ ਸੀ, ਇਸ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤਾ ਗਿਆ ਸੀ ਕਿ 5 ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ, ਅਤੇ ਇਸ ਤਰ੍ਹਾਂ ਲਾਠੀਆਂ ਮਾਰ ਮਾਰ ਕੇ, ਸੋਟੀਆਂ ਮਾਰ ਮਾਰ ਕੇ ਇੱਦਾਂ ਕਿਸੇ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਉਹਨਾਂ ਦੀ ਜਿਹੜੀਆਂ ਮੰਗਾਂ ਉਹ ਸੁਣੋ ਅਤੇ ਉਹਨਾਂ ਨੂੰ ਸਰਕਾਰ ਦੇ ਨਾਲ ਉਹਨਾਂ ਦੀ ਗੱਲਬਾਤ ਕਰਾਓ, ਮੁੱਖ ਮੰਤਰੀ ਸਾਹਿਬ ਗੱਲਬਾਤ ਕਰਨ, ਤਾਂ ਹੀ ਇਹਨਾਂ ਮਸਲਿਆਂ ਦਾ ਹੱਲ ਹੋ ਸਕਦਾ। ਲੋਕਤੰਤਰ ਹੈ, ਲੋਕਾਂ ਦੀ ਸਰਕਾਰ ਹੈ, ਪਰ ਲੋਕਾਂ ਨੂੰ ਇੱਥੇ ਲਾਠੀਆਂ ਪੈਂਦੀਆਂ ਨੇ ਸ਼ਰੇਆਮ। ਦੇਖੋ ਪ੍ਰੋਫੈਸਰ ਸਾਹਿਬ, ਹੁਣ ਜੇ ਅਸੀਂ ਬਿਜਲੀ ਸਮਝੌਤਿਆਂ ਦੀ ਗੱਲ ਕਰ ਲਈਏ ਤਾਂ ਇੱਕ ਰਿਪੋਰਟ ਦੇ ਮੁਤਾਬਕ ਪੰਜਾਬ ਨੂੰ 8,000 ਕਰੋੜ ਰੁਪਏ ਦਾ ਘਾਟਾ ਪਿਆ ਹੋਇਆ ਜੀ, ਝਟਕਾ ਲੱਗਾ ਹੈ। ਇਹ ਦੇਖੋ, ਇਹ ਐਪਲੇਟ ਟ੍ਰਿਬਿਊਨਲ ਜਿਹੜਾ, ਉਹਦੇ ਵਿੱਚ ਪ੍ਰਾਈਵੇਟ ਕੰਪਨੀਆਂ ਦਾ ਕੇਸ ਗਿਆ ਸੀਗਾ ਕਿ ਇਹਨਾਂ ਨੇ ਜਿਹੜੀ ਚਿਮਨੀਆਂ 'ਚੋਂ ਧੂੰਆਂ ਨਿਕਲਦਾ ਉਹਦੇ ਵਿੱਚ ਸਲਫਰ ਦੇ ਕੋਈ ਇਹੋ ਜਿਹੀ ਪੋਲਿਊਸ਼ਨ ਹੁੰਦੀ ਆ, ਜਾਣੀ ਤੁਸੀਂ ਇੰਝ ਕਹਿ ਲਓ ਜ਼ਹਿਰੀਲੀ ਗੈਸਾਂ ਨੂੰ ਕਿਵੇਂ ਰੋਕਣਾ ਜਿਹੜਾ ਥਰਮਲ ਦੇ ਚਿਮਨੀਆਂ 'ਚੋਂ ਨਿਕਲਦਾ, ਅਤੇ ਉਹਦੇ ਲਈ ਉਹ ਵੱਡੇ ਇਕਵਿਪਮੈਂਟ ਆ ਜਿਹੜੇ ਕਿ ਬਾਹਰੋਂ ਇੰਪੋਰਟ ਕਰਨੇ ਆ। ਕੋਈ ਦਿੱਲੀ ਦੇ ਵਿੱਚ ਇੱਟ ਮਿੱਟ ਗਿੱਟ ਸਿੱਟ ਹੋ ਗਈ ਲੱਗਦੀ ਆ ਕਿ ਉਹਨਾਂ ਨੂੰ ਕੰਪਨੀਆਂ 'ਚ ਜਿਹੜਾ ਮਾਲ ਆ ਇੱਥੇ ਧੱਕਣਾ, ਲੋਕਾਂ ਕੋਲ ਵੇਚਣਾ, ਇਹੋ ਜਿਹੇ ਫੈਸਲੇ ਇੰਝ ਹੀ ਇਸ ਤਰ੍ਹਾਂ ਸਰਕਾਰਾਂ ਚੱਲ ਰਹੀਆਂ। ਤਾਂ ਉਹਦੇ ਕਰਕੇ ਉਹ ਫੈਸਲਾ ਜਿਹੜਾ ਹੋਣਾ ਸੀ ਵੀ ਇਹ ਜਿਹੜੇ ਇਕਵਿਪਮੈਂਟ ਲਾਉਣੇ ਆ ਐਡੇ ਮਹਿੰਗੇ, ਕੀ ਇਹ ਪ੍ਰਾਈਵੇਟ ਕੰਪਨੀਆਂ ਲਾਉਣਗੀਆਂ ਜਾਂ ਪੰਜਾਬ ਸਰਕਾਰ ਲਾਊਗੀ? ਅਤੇ ਅਸੀਂ ਤਾਂ ਇੰਨੇ ਚਿਰ ਦੇ ਪਿੱਟ ਰਹੇ ਹਾਂ ਕਿ ਆ ਜਿਹੜਾ ਸੈਸ਼ਨ ਹੋਇਆ ਇਹਦੇ ਵਿੱਚ ਇਹ ਸਮਝੌਤੇ ਪੁਰਾਣੇ ਰੱਦ ਕਰ ਦਿਓ, ਨਹੀਂ ਤਾਂ ਤੁਹਾਡੀ ਇਹ ਕੁੱਟ ਕੁੱਟ ਕੇ ਮੇਜ ਕੱਢ ਦੇਣਗੇ, ਜਾਣੀ ਜਿਹੜੀਆਂ ਪ੍ਰਾਈਵੇਟ 3 ਕੰਪਨੀਆਂ ਪੰਜਾਬ ਦੇ ਬਜਟ ਨੂੰ ਹਿਲਾ ਕੇ ਰੱਖ ਦੇਣਗੇ। ਪਿੱਛੇ ਜੇ 3-4 ਹਜ਼ਾਰ ਕਰੋੜ ਦੇ ਕੇ ਹਟੇ ਆ ਕਿਉਂਕਿ ਉਹ ਕੋਲੇ ਦਾ ਕੋਈ ਧੋਣਾ ਸੀ ਕਿ ਕੀ ਕਰਨਾ ਸੀਗਾ ਉਹਦੇ, ਇਹਨਾਂ ਨੂੰ ਉਹ ਆਪਣੇ ਖਜ਼ਾਨੇ 'ਚੋਂ ਥੋੜ੍ਹਾ ਪੈਸਾ ਆਉਂਦਾ ਇੰਨਾ, ਇੱਕ ਜਾਣੀ 500 ਰੁਪਈਆ ਹੋਵੇ ਕਿਸੇ ਦਾ ਅਤੇ ਪੁਲਿਸ ਜਿਹੜੀ ਹੈ ਕੁੱਟਣ ਲੱਗ ਜਾਂਦੀ ਹੈ, ਅਤੇ ਕਈ 1,000 ਕਰੋੜ ਰੁਪਈਆ ਸਰਕਾਰ ਜਿਹੜੀ ਹੈ ਇਕੱਠਾ ਕਰ ਕਰਕੇ ਇੱਕ ਪਾਸੇ ਭਾਂਡੇ ਖਾ ਲਿਆ। ਇਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ, ਕਿਸੇ ਕਿਸਮ ਦਾ ਦੁੱਖ ਵੀ ਨਹੀਂ ਹੁੰਦਾ। ਹੁਣ ਇਸੇ ਫਿਰ ਉਹ ਕੇਸ ਕੀਤਾ ਪਾਵਰਕੌਮ ਵੱਲੋਂ, ਪਾਵਰਕੌਮ ਉਹ ਕੇਸ ਹਾਰ ਗਈ ਹੈ। ਹਾਰਨ ਦਾ ਮਤਲਬ ਇਹ ਹੈ ਕਿ 8,000 ਕਰੋੜ ਰੁਪਈਏ ਦੇ ਉਹ ਇਕਵਿਪਮੈਂਟ ਇਹਨਾਂ ਵੱਲੋਂ ਲਾਉਣੇ, ਹੱਦ ਹੋ ਗਈ ਹੈ। ਇਹ ਜਾਣੀ ਜਿਹੜੇ ਤੇ ਪ੍ਰੋਫਿਟ ਆ ਉਹ ਤੇ ਉਹ ਕੰਪਨੀ ਨੂੰ ਜਾਣਗੇ, ਜਦੋਂ ਇਹਨਾਂ ਦਾ ਪਲਾਂਟ ਖਲੋਂਦਾ ਆ ਤੇ ਉਹਦੇ ਪੈਸੇ ਵੀ ਪੰਜਾਬ ਦਿੰਦਾ ਆ, ਕਿ ਕਿਉਂਕਿ ਤੁਸੀਂ ਬਿਜਲੀ ਤੇ ਰਿਸਟੋਰ ਨਹੀਂ ਕੀਤੀ ਜਾ ਸਕਦੀ ਨਾ ਵੀ ਅਸੀਂ ਲਗਾਤਾਰ ਜਾਰੀ ਰੱਖੀਏ, ਤੇ ਜਦੋਂ ਸਾਨੂੰ ਬਿਜਲੀ ਦੀ ਘੱਟ ਲੋੜ ਹੁੰਦੀ ਹੈ ਉਦੋਂ ਉਹ ਉਹਨੂੰ ਪਲਾਂਟ ਨੂੰ ਬੰਦ ਕਰ ਦਿੰਦੇ ਆ ਤੇ ਪੈਸਾ ਸਾਡੇ ਤੋਂ ਪੂਰਾ ਲਈ ਜਾਂਦੇ ਆ। ਹੁਣ ਜੇ ਉਹਦੀ ਸਾਫ਼ ਸਫਾਈ ਰੱਖਣੀ ਆ ਤੇ ਫਿਰ ਸਾਰਾ, ਫਿਰ ਤੁਸੀਂ ਕੀ ਕਰਨਾ? ਤੁਸੀਂ ਫਿਰ ਪੈਸੇ ਇਕੱਠੇ ਕਰਨ ਲਈ ਪੰਜਾਬ 'ਚੋਂ ਆਏ, ਇਹਨਾਂ ਨੂੰ ਇੱਥੋਂ ਭਜਾਉਣਾ ਚਾਹੀਦਾ ਔਰ 3 ਪਲਾਂਟ ਆਪਣੇ ਜਿਹੜੇ ਚਲਾਉਣੇ ਚਾਹੀਦੇ ਆ। ਸਰਕਾਰ ਪਤਾ ਨਹੀਂ ਕਿਉਂ ਨਹੀਂ ਸੁਣ ਲਈ ਜਾ ਰਿਹਾ, ਜਿਸ ਤਰ੍ਹਾਂ ਪਤਾ ਨਹੀਂ ਕੀ ਇਹਨਾਂ ਦਾ ਅੰਦਰੋਂ ਅੰਦਰੀ ਕੀ ਗਿਟਮਿਟ ਚੱਲਦੀ ਰਹਿੰਦੀ ਇਹਨਾਂ ਕੰਪਨੀਆਂ ਦੇ ਨਾਲ। ਹੁਣ 8,000 ਕਰੋੜ ਰੁਪਈਆ ਥੋੜ੍ਹਾ ਨਹੀਂ ਹੈ, ਕਿਸਾਨਾਂ ਦਾ ਜਿਹੜਾ ਮਾਫ਼ ਹੋਇਆ ਉਹ ਤਕਰੀਬਨ 5,25,000 ਕਰੋੜ ਰੁਪਈਆ ਮਾਫ਼ ਹੋਇਆ, ਅਤੇ ਦੁਨੀਆ ਚੱਕੀ ਹੋਈ ਹੈ, ਸਾਰੀਆਂ ਅਖਬਾਰਾਂ ਵਾਰ ਵਾਰ ਭਰੀਆਂ ਗਈਆਂ ਕਿ ਪਤਾ ਨਹੀਂ ਕਿੰਨੇ ਕੁ ਪੰਜਾਬ ਦੇ ਕਿਸਾਨ ਦੇ ਕਰਜ਼ਿਆਂ ਦੇ ਖੁਸ਼ਹਾਲ ਕਰਦੇ ਆ, ਅਤੇ ਇਹ ਚੁੱਪ ਕਰਕੇ ਇੰਨਾ ਪੈਸਾ ਦੇਣਾ, ਇਹ ਬੜੀ ਦੁੱਖ ਦੀ ਗੱਲ ਹੈਗੀ ਆ। ਔਰ ਇਹਦੇ ਉੱਤੇ ਰਿਵਿਊ ਕਰਕੇ ਇਹਨਾਂ ਕੰਪਨੀਆਂ ਨੂੰ ਨਕੇਲ ਪਾਉਣ ਦੀ ਲੋੜ ਹੈ ਮੰਦੀ। ਜੀ ਪ੍ਰੋਫੈਸਰ ਸਾਹਿਬ, ਹੁਣ ਜੇ ਅਸੀਂ ਮੌਨਸੂਨ ਸੈਸ਼ਨ ਦੀ ਗੱਲ ਕਰ ਲਈਏ ਤਾਂ ਸੰਸਦ ਦਾ ਇਹ ਸੈਸ਼ਨ ਸੱਚਮੁੱਚ ਹੀ ਮੌਨ ਹੀ ਹੋਏਗਾ, ਕਿਉਂਕਿ ਨਾ ਤਾਂ ਇਸ ਵਿੱਚ ਪ੍ਰਸ਼ਨ ਕਾਲ ਹੋਏਗਾ ਅਤੇ ਨਾ ਹੀ ਗੈਰ ਸਰਕਾਰੀ ਬਿੱਲ ਲਿਆਂਦੇ ਜਾ ਸਕਣਗੇ। ਇਸ 'ਤੇ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਕਾਫੀ ਔਖੀਆਂ ਨਜ਼ਰ ਆ ਰਹੀਆਂ ਨੇ। ਉਹਨਾਂ ਵੱਲੋਂ ਟਵੀਟ ਕੀਤਾ ਗਿਆ ਹੈ ਜਿਸ ਵਿੱਚ ਕਿਹਾ ਗਿਆ ਹੈ ਕਿ ਮਹਾਮਾਰੀ ਲੋਕਤੰਤਰ ਦਾ ਕਤਲ ਕਰਨ ਦਾ ਇੱਕ ਬਹਾਨਾ ਬਣ ਗਈ ਜਾਪਦੀ ਆ। ਮੈਂ ਤੁਹਾਨੂੰ ਹੁਣੇ ਇਹ ਦੱਸ ਦਿੰਦਾ ਹਾਂ, ਸ਼ਸ਼ੀ ਥਾਰੂਰ ਨੇ ਵੀ 4 ਮਹੀਨੇ ਪਹਿਲਾਂ ਇਹ ਗੱਲ ਕਹੀ ਸੀ। ਆ ਜਿਹੜੀ ਪਾਰਲੀਮੈਂਟ ਦੀ ਤੁਸੀਂ ਬਿਲਡਿੰਗ ਵੱਡੀ ਦਿਖਾ ਰਹੇ ਹਾਂ, ਇਹਦੇ 'ਚ ਨਾ ਹੁਣ ਰੰਗ ਬਿਰੰਗੇ ਕਬੂਤਰ ਰੱਖੇ ਜਾਣਗੇ, ਔਰ ਕਿਉਂਕਿ ਇਹ ਖਾਲੀ ਰਹੂਗੀ ਜਾਂ ਇਹਨੂੰ ਬਾਹਰੋਂ ਤਾਲਾ ਲਾ ਦਿੱਤਾ ਜਾਊਗਾ, ਕਬੂਤਰ ਤਾਂ ਫਿਰ ਵੀ ਅੰਦਰ ਬੋਰੀਆਂ ਥਾਣੀ ਵੜ ਕੇ ਬੱਚੇ ਦਿਆ ਕਰਨਗੇ, ਇੱਥੇ ਕੱਖ ਨਹੀਂ ਹੋਇਆ ਕਰਨਾ। ਕਿਉਂ ਜਿੱਧਰ ਨੂੰ ਸਰਕਾਰ ਚੱਲੀ ਹੋਈ ਆ, ਇਹਨਾਂ ਨੇ ਅਗਲਾ ਸਟੈਪ ਸੁਣ ਲਓ ਕੀ ਕਰਨਗੇ। ਇਹ ਜਿਹੜੇ ਵੀ ਏਜੰਡੇ ਆਰਡੀਨੈਂਸ ਹੋਣਗੇ, ਏਜੰਡੇ ਹੋਇਆ ਕਰਨਗੇ, ਜਿਹੜੇ ਬਿੱਲ ਹੋਣਗੇ ਉਹਨਾਂ ਨੂੰ ਐਕਟ ਬਣਾਉਣ ਲਈ ਔਨਲਾਈਨ ਕਰ ਦਿਆ ਕਰਨਗੇ। ਔਨਲਾਈਨ ਦਾ ਮਾਮਲਾ ਤਾਂ ਨਿਕਲ ਹੀ ਆਇਆ, ਬੈਠੇ ਮੀਟਿੰਗ ਕੀਤੀ ਔਨਲਾਈਨ, ਤੇ ਬੜੀ ਤਗੜੀ ਵਾਇਰਸ ਵਾਰ ਬੈਠੀ ਆ, ਉਹ ਸਾਰਿਆਂ ਨੂੰ ਮੂੰਹ 'ਚ ਪਾਲੂਗੀ, ਨਿਗਲ ਜਾਊਗੀ। ਉੱਥੇ ਮਗਰਮੱਛ ਬੈਠੇ ਆ ਪਾਰਲੀਮੈਂਟ ਦੇ ਅੰਦਰ, ਉੱਥੇ ਨਹੀਂ ਜਾਣਾ, ਘਰੋਂ ਘਰੀ ਬੈਠੋ ਤੇ ਇਹਦੇ 'ਤੇ ਜੈਸ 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 ਕਰਕੇ ਭੇਜ ਦਿਓ, ਅਤੇ ਚਲੋ ਪ੍ਰਧਾਨ ਮੰਤਰੀ ਦੀਆਂ ਮੌਜਾਂ, ਕੈਬਨਿਟ ਦੀਆਂ ਮੌਜਾਂ, ਅਤੇ ਆਪੋਜੀਸ਼ਨ ਬਾਹਰ ਹੋ ਗਈ ਆ। ਇਸ ਕਰਕੇ ਇਹ ਇੱਕ ਨਵਾਂ ਟ੍ਰੈਂਡ ਚੱਲ ਪਿਆ। ਔਨਲਾਈਨ 'ਤੇ ਕੀ ਹੋਇਆ ਸਾਰਾ, ਵੀਡੀਓ ਕਾਨਫਰੰਸਿੰਗ 'ਤੇ ਕੀ ਹੋਈ, ਲੋਕਾਂ ਨੂੰ ਐਨ ਸਪੇਸ ਤੋਂ ਹੀ ਬਾਹਰ ਕਰਕੇ ਧੱਕਿਆ ਜਾ ਰਿਹਾ। ਵਿਰੋਧੀ ਕਿਸੇ ਆਵਾਜ਼ ਨੂੰ ਸੁਣਨ ਦਾ ਮੌਕਾ ਹੀ ਨਹੀਂ ਕਿਸੇ ਕਿਸਮ ਦਾ। ਕਾਹਦੀ ਡੈਮੋਕਰੇਸੀ ਹੈ ਜੇ ਤੁਸੀਂ ਵਿਰੋਧੀਆਂ ਦੀ ਗੱਲ ਨਹੀਂ, ਤੁਸੀਂ ਪ੍ਰਸ਼ਨ ਆਵਰ ਨਹੀਂ ਆ, ਕੁਐਸਚਨ ਆਵਰ ਨਹੀਂ ਹੈ, ਜ਼ੀਰੋ ਆਵਰ ਨਹੀਂ ਹੈ, ਤੇ ਫਿਰ ਇਹਨੂੰ ਬੰਦ ਕਰ ਦਿਓ ਨਾ। ਤੁਸੀਂ ਆਪਣੀਆਂ ਜਿਹੜੀਆਂ ਮੌਜਾਂ ਕਰਨੀਆਂ, ਤਨਖਾਹਾਂ ਲੈਣੀਆਂ, ਪੈਨਸ਼ਨਾਂ ਲੈਣੀਆਂ,
कतल है डेमोक्रेसी का, जां तुसीं इह कह लो कि इहनूं जड़ तों जिवें सुप्रीम कोर्ट ट्वीटां नाल प्रशांत भूषण दे नाल जड़ तों हल हिल गई कहिंदे सी, इह सच्ची मुच्ची आ जिहड़ी सारी पार्लीमेंट है इस नूं मुढ़ों फाउंडेशन तों हिला के रख दिता। ਹੁਣ ਵਾਲੀ ਜਿਹੜੀ ਅਪਰੋਚ ਹੈਗੀ ਇਸ ਤਰ੍ਹਾਂ ਬਿਲਕੁਲ ਨਹੀਂ, ਕਿਸੇ ਨੂੰ ਮਨਜ਼ੂਰ ਨਹੀਂ ਹੋਣਾ ਚਾਹੀਦਾ। ਸਾਰੀ ਅਪੋਜੀਸ਼ਨ ਨੂੰ ਬਾਈਕਾਟ ਕਰਨਾ ਚਾਹੀਦਾ, ਕੱਲਾ ਮੋਦੀ ਜੀ ਉੱਥੇ ਜਿਹੜੇ ਭੰਗੜੇ ਪਾਉਣੇ ਅੰਦਰ ਜਾ ਕੇ ਪਾ ਲੈਣ। ਮਨਦੀਪ जी प्रोफेसर साहब तुहाडी गल बिल्कुल सही है, क्योंकि लोकतंत्र में विरोधी धिरां का रोल जिहड़ा बहुत महत्वपूर्ण हुंदा, जिहड़े कि सरकार नूं गलत नीतियां जां गलत बिल लिआउण तों रोकदियां ने, ते जे विरोधी धिर की आवाज़ नूं ही दबाया जाएगा, उन्हां नूं प्रश्न पुछण दा अधिकार ही नहीं दिता जाएगा, तो सरकार अपनी मर्जी नाल जो मर्जी करी जाए, जिहड़े मर्जी बिल पास करी जाए, बहुत ही सौखा हो जाएगा सारा कुछ। हुण जे असीं अगली खबर वल जाइए तां केंद्रीय कैबिनेट की मीटिंग दे जम्मू कश्मीर लई राजभाषा बिल लिआउण नूं मंजूरी दी गई है। इस विच पंज भाषावां होणगीआं, उर्दू, कश्मीरी, डोगरा, हिंदी ते अंग्रेजी नूं सूबे दीआं अधिकारत भाषावां कह दित्ता गया है, पंजाबी दा किते नां निशान नहीं। मनदीप, मैनूं बड़े दुख नाल कहना पैंदा, बहुत ही अंदरों उदासी नाल इह खबर देणी पै रही है कि किसे भी कम्यूनिटी नूं, बरादरी नूं जे खत्म करना होवे तां उहदी भाषा नूं खत्म कर दो। ये जिहड़ी भाषा आ पंजाबी जां गुरमुखी भाषा, वह साढ़े कल्ले भाषा जिस तरह भाषा नहीं होंदी, वो साढ़े गुरुआ ना गुरमुखी दे नाल जुड़ी हुई भाषा आ, उहदे नाल डीप सेंटीमेंट जुड़े होंदे आ, ते भाषा दे वैसे किसे दे भी जुड़े होंदे, लोग तबाह जानी कौमां दीआं कौमां तबाह हो जांदियां भाषा लई, अपनी एथनीसिटी लई, अपने सभ्याचार लई, बोली लई, इतिहास नूं बचाउण लई, अपने मानूमेंट्स बचाउण लई। ਇਹ ਜਿਹੜਾ ਕੰਮ ਕੀਤਾ ਇਹਦੇ, ਅਸੀਂ ਤਾਂ ਸ਼ੁਰੂ ਤੋਂ ਕਹਿ ਰਹੇ ਹਾਂ ਕਿ ਧਾਰਾ 370 ਜਿਹੜੀ ਹਟਾਈ ਹੈ, ਇਕੱਲਾ ਕਸ਼ਮੀਰੀਆਂ 'ਤੇ ਨਹੀਂ ਹਮਲਾ, ਅਗਲੀ ਵਾਰੀ ਜਿਹੜੀ ਆ ਉਹ ਪੰਜਾਬੀਆਂ 'ਤੇ ਹੈਗੀ। ਹੁਣ ਸਾਫ ਨਜ਼ਰ ਹੋਣ ਲੱਗ ਪਿਆ ਪਹਿਲੇ ਵਾਲੇ ਕਾਂਸਟੀਟਿਊਸ਼ਨ 'ਚ, ਜਿਹੜਾ ਪਹਿਲਾ ਕਾਂਸਟੀਟਿਊਸ਼ਨ ਜੰਮੂ ਕਸ਼ਮੀਰ ਦਾ, ਉਹ 'ਚ ਪੰਜਾਬੀ ਦੀ ਜਗ੍ਹਾ ਹੈ ਲਿਖਿਆ ਹੋਇਆ, ਉਹਦੇ 'ਚ ਜਗ੍ਹਾ ਹੈਗੀ ਆ, ਹੁਣ ਉਹਨੂੰ ਕਿਉਂ ਕੱਢ ਦਿੱਤਾ ਜੀ, ਕੀ ਤਕਲੀਫ ਹੋਈ ਹੈ? ਇਸ ਕਰਕੇ ਇਕੱਲਾ ਕਸ਼ਮੀਰੀਆਂ ਦੀ ਧਾਰਾ 370 ਹਟਾ ਕੇ ਉਹਨਾਂ ਨੂੰ ਹੀ ਦਰਕਿਨਾਰ ਨਹੀਂ ਕੀਤਾ, ਜਿਹੜੀ ਉੱਥੇ ਸਿੱਖ ਘੱਟ ਗਿਣਤੀ ਆ ਉਹਦੇ 'ਤੇ ਨਾਲੋ ਨਾਲ ਹੀ ਹਮਲਾ ਜੰਮੂ ਕਸ਼ਮੀਰ ਦੇ ਉੱਤੇ ਸ਼ੁਰੂ ਹੋ ਗਿਆ। ਜੇ ਇਸ ਗੱਲ ਤੋਂ ਬਾਜ ਨਾ ਆਏ ਤਾਂ ਪੰਜਾਬੀਆਂ ਦਾ ਜੋ ਰਿਐਕਸ਼ਨ ਹੋਊਗਾ ਉਹ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ, ਉਹ ਆਪਣੇ ਆਪ ਹੀ ਇਸ ਗੱਲ ਦਾ ਜਵਾਬ ਦੇ ਦੇਣਗੇ। ਰਹਿਣਾ ਸਾਹਿਬ ਉੱਥੇ ਇੱਕ ਹੈਗੇ ਆ, ਉਹ ਇਸ ਇੱਕ ਔਰਗਨਾਈਜੇਸ਼ਨ ਜਿਹੜੇ ਇਸ ਨੂੰ ਹੈੱਡ ਕਰ ਰਹੇ ਉੱਥੇ ਬੋਲੀ ਨੂੰ, ਉਹਨਾਂ ਨੇ ਕਾਫੀ ਪ੍ਰੋਟੈਸਟ ਕੀਤਾ। ਮੇਰਾ ਖਿਆਲ ਹੈ ਕਿ ਇਸ ਗੱਲ ਦਾ ਅਕਾਲੀ ਦਲ ਅਤੇ SGPC ਵੱਲੋਂ ਵੀ ਪ੍ਰੋਟੈਸਟ ਆਉਣਾ ਚਾਹੀਦਾ, ਮੈਨੂੰ ਲੱਗਦਾ ਨਹੀਂ, ਕਿਉਂਕਿ ਜਿਸ ਕਿਸਮ ਦੇ ਉਹ ਭਿੱਜੀ ਬਿੱਲੀਆਂ ਨੂੰ ਬੈਠੇ ਰਹਿੰਦੇ ਆ, ਕੋਈ ਜਿਹੜੀ ਵੀ ਇਹੋ ਜਿਹੀ ਗੱਲ ਹੁੰਦੀ ਹੈ, ਧਾਰਾ 370 ਸੀ ਉਦੋਂ ਨਹੀਂ ਕੋਈ ਬੂਤਾ ਬੋਲੇ, ਸਗੋਂ ਗਿਆਨੀ ਹਰਪ੍ਰੀਤ ਸਿੰਘ ਤੇ ਬੋਲੇ ਆ, ਹੁਣ ਉਹਨਾਂ ਨੇ ਕੀ ਬੋਲਣਾ, ਪਰ ਇਹ ਬੜੀ ਅਫਸੋਸ ਦੀ ਗੱਲ ਹੋਊਗੀ ਜੇ ਨਹੀਂ ਬੋਲਦੇ ਤੇ। ਮਨਦੀਪ ਜੀ, ਇੱਕ ਹੋਰ ਜੋ ਫੈਸਲਾ ਕੇਂਦਰੀ ਕੈਬਨਿਟ ਦੀ ਬੈਠਕ ਵਿੱਚ ਕੀਤਾ ਗਿਆ ਉਹ ਸੀ ਮਿਸ਼ਨ ਕਰਮਯੋਗੀ ਨੂੰ ਮਨਜ਼ੂਰੀ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ ਕਿ ਮਿਸ਼ਨ ਕਰਮਯੋਗੀ ਦੇ ਤਹਿਤ ਕੀ ਕਰੇਗੀ ਸਰਕਾਰ? ਜਦੋਂ ਤੁਸੀਂ ਕੋਈ ਕਵੇ ਨਾ ਕਿ ਮੈਨੂੰ ਜੁੱਤੀ ਚਾਹੀਦੀ ਆ, ਮੇਰੇ ਤੇ ਪੈਰ ਨੰਗੇ ਆ, ਦਰਦ ਕਰਦੀ ਆ, ਤੇ ਮੋਦੀ ਜੀ ਕਹਿੰਦੀ ਆ ਕਿ ਤਾਰੇ ਦੇਖੋ ਉੱਪਰ ਕਿੰਨੇ ਸੋਹਣੇ ਆ, ਉਹਨਾਂ ਨੂੰ ਗਿਣ ਕੇ ਦੱਸੋ ਕਿੰਨੇ ਆ, ਜੇ ਕੋਈ ਕਵੇ ਮੈਨੂੰ ਭੁੱਖ ਲੱਗੀ ਹੈ ਤਾਂ ਉਹ ਕਹਿੰਦੇ ਆ ਵੀ ਦੇਖੋ ਆ ਫੁੱਲ ਕਿੰਨਾ ਸੋਹਣਾ, ਇਹਨੂੰ ਸੁੰਘੋ, ਤੁਹਾਡਾ ਤਬੀਅਤ ਖੁਸ਼ ਹੋ ਜੂਗੀ, ਤੁਸੀਂ ਭੁੱਲ ਜਾਓਗੇ ਕਿ ਭੁੱਖ ਕੀ ਹੁੰਦੀ ਆ। ਇਸ ਕਿਸਮ ਦਾ ਜਦੋਂ ਵੀ ਕੋਈ ਆ, ਤੁਸੀਂ ਪਿੱਛੇ ਜਿਹਾ ਦੇਖ ਲਓ ਕਿ ਲੋਕਲ ਇਜ਼ ਗਲੋਬਲ, ਤੇ ਕਿਹੋ ਜਿਹੇ ਕਲੀਸ਼ੇ 15 ਅਗਸਤ ਨੂੰ ਵੀ ਛੱਡਦੇ ਆ, 26 ਜਨਵਰੀ ਨੂੰ ਛੱਡਦੇ ਆ, ਇਹੋ ਜਿਹੀਆਂ ਗੱਲਾਂ ਪੁੱਠੀਆਂ ਸਿੱਧੀਆਂ ਜਿਹੜੀਆਂ ਲਿਆ ਲਿਆ ਕੇ ਉਹਦੇ ਵਿੱਚੋਂ ਇੱਕ ਕਰਮਯੋਗੀ ਆ ਗਿਆ। ਕਹਿੰਦੇ ਆ ਕਿ ਸਟਿਕ ਟੂ ਦਾ ਰੂਲ ਨਾਟ ਟੂ ਦਾ ਰੂਲ, ਇਹਦਾ ਮਤਲਬ ਕੀ ਆ? ਬਿਊਰੋਕਰੇਸੀ ਲਈ ਕਰਮਯੋਗੀ ਦਾ ਇਹ ਜਿਹੜਾ ਨਵਾਂ ਫੰਡਾ ਆਇਆ ਹੈ ਕਿ ਬਿਊਰੋਕਰੇਸੀ ਕੰਮ ਕਰੇ, ਆਪਣੇ ਆਪਣੇ ਉਹਨਾਂ ਨੂੰ ਮਿਹਨਤ ਨਾਲ ਕੰਮ ਕਰਨਾ ਚਾਹੀਦਾ, ਉਹਨਾਂ ਨੂੰ ਖਾਸ ਟ੍ਰੇਨਿੰਗ ਦਿੱਤੀ ਜਾਊਗੀ। ਉਹ ਭਾਈ ਸ਼ਰਮ ਕਰਨੀ ਚਾਹੀਦੀ ਸਾਰੇ ਪੋਲੀਟੀਕਲ ਜਮਾਤ ਨੂੰ, ਮੈਂ ਇਕੱਲਾ ਮੋਦੀ ਜੀ ਨੂੰ ਨਹੀਂ ਕਹਿ ਰਿਹਾ ਇਸ ਗੱਲ ਨੂੰ, ਕਿ ਤੁਸੀਂ ਠੀਕ ਹੋ ਜਾਓ, ਆਹ ਧਰਮ ਸੋਤ ਬਣੇ ਪਏ ਆ ਸਾਰੇ ਤੁਸੀਂ, ਇਸ ਕਰਕੇ ਜੇ ਤੁਸੀਂ ਠੀਕ ਹੋ ਜਾਓਗੇ, ਕਿਸੇ ਦੀ ਥੱਲੇ ਵਾਲੇ ਤੁਹਾਡੇ ਸਬਾਰਡੀਨੇਟ ਦੀ ਜ਼ਰੂਰਤ ਹੈਗੀ ਹੈ ਕਿ ਕੋਈ ਮਾੜਾ ਮੋਟਾ ਕਿਉਂ ਵੀ ਕਰ ਜੇ ਦੁੱਗਣਾ ਕੰਮ ਨਾ ਕਰਕੇ ਤੁਹਾਨੂੰ ਦਿਖਾਉਣ 'ਤੇ? ਤੁਸੀਂ ਜਿਹੜੇ ਚੰਗੇ ਬੰਦੇ ਬਿਊਰੋਕਰੇਸੀ, ਉਹਨਾਂ ਨੂੰ ਤਾਂ ਨੁਕਰੇ ਲਾਇਆ, ਉਹਨਾਂ ਨੂੰ ਤਾਂ ਤੁਸੀਂ ਗੱਲ ਨਹੀਂ ਕਰਨ ਦਿੰਦੇ, ਸਾਰਾ ਦੇ ਸਾਰਾ ਤੁਸੀਂ ਜਿਹੜੇ ਇੰਸਟੀਟਿਊਸ਼ਨ ਆ ਉਹਨੂੰ ਰਾਜਨੀਤਿਕ ਦਬਾਅ ਥੱਲੇ ਆਪਣੇ ਖੰਭਾਂ ਥੱਲੇ ਲਿਆ ਕੇ ਬੈਠ ਗਏ ਆ, RBI ਤੋਂ ਲੈ ਕੇ ਇਲੈਕਸ਼ਨ ਕਮਿਸ਼ਨ ਤੋਂ ਲੈ ਕੇ ਸੁਪਰੀਮ ਕੋਰਟਾਂ ਜਾਂ ਹੋਰਨਾਂ ਕੋਰਟਾਂ ਤੋਂ ਲੈ ਕੇ CBI 'ਤੇ ਪਹਿਲਾਂ ਹੀ ਤੁਹਾਡੀ ਤੋਤਾ ਸੀਗੀ, ਅਤੇ ਇਸ ਕਰਕੇ ਜੇ ਕੋਈ ਕੰਮ ਨਹੀਂ ਹੋ ਰਿਹਾ ਤੁਹਾਡੀਆਂ ਬੇਕਰਤੂਤੀਆਂ ਕਰਕੇ ਨਹੀਂ ਹੋ ਰਿਹਾ, ਅਤੇ ਕਰਮਯੋਗੀ ਅਤੇ ਇੱਧਰ ਇਹ ਸਾਰਾ ਕਰਨ ਦਾ ਕੋਈ ਮਤਲਬ ਨਹੀਂ ਹੈਗਾ, ਇਹ ਤਾਂ ਦੂਜਿਆਂ ਨੂੰ ਮੱਤਾਂ ਦੇਣੀਆਂ ਅਤੇ ਆਪਣੇ ਆਪ ਨੂੰ ਸਿਆਣੇ ਦੱਸਣਾ ਕਿ ਦੇਖੋ ਅਸੀਂ ਦੇਸ਼ ਲਈ ਕਿਹੜੇ ਵੱਡੇ ਵੱਡੇ ਕੰਮ ਕਰ ਰਹੇ ਹਾਂ, ਗੱਲੀ ਬਾਤੀ ਲੋਕਾਂ ਦਾ ਢਿੱਡ ਭਰਨਾ ਚਾਹੁੰਦੇ ਆ। ਹਾਲਤ ਬਹੁਤ ਮਾੜੀ ਹੈ ਦੇਸ਼ ਦੀ ਮਨਦੀਪ, ਇਸ ਵੇਲੇ ਸਿਰਫ ਤੇ ਸਿਰਫ ਦੇਸ਼ ਦੇ ਅੰਦਰ 5.5%, 10% ਇਹਨਾਂ ਨੇ GDP ਦਾ ਲੋਕਾਂ ਨੂੰ ਪੈਸਾ ਦੇ ਕੇ ਕਰੋਨਾ ਦਾ ਫਾਈਟ ਕਰਨਾ ਸੀ, 0.5% ਤੇ ਟਿਕੇ ਹੋਏ ਆ, 0.5%। ਇਹ ਆਪਣੇ ਜਿਹੜੇ ਕੰਮ ਕਰਨੇ ਉਹ ਤਾਂ ਕੁਛ ਕਰਦੇ ਨਹੀਂ ਆ, ਇਕਾਨਮੀ ਇਹਨਾਂ ਕੋਲ ਸਾਂਭੀ ਨਹੀਂ ਜਾਂਦੀ, ਤਬਾਹੀ ਹੋ ਗਈ। ਆਉਣ ਵਾਲੇ ਸਮੇਂ 'ਚ ਦੇਖਿਓ ਕਿ ਦੇਸ਼ ਦਾ ਹਾਲਤ ਹੁੰਦਾ, ਸਿਵਲ ਵਾਰ ਵਾਲੀ ਸਿਚੁਏਸ਼ਨ ਹੋਈ ਆ, ਇਹ ਤੇ ਕਰਮਯੋਗੀ ਦਾ ਕੀਰਤਨ ਕਰਦੇ ਫਿਰਦੇ ਆ, ਇਹਦੇ ਨਾਲ ਕੁਛ ਹੋਣ ਵਾਲਾ ਨਹੀਂ। ਮਨਦੀਪ
जी जिवें तुसीं ऑनलाइन की गल की सी कि संसद में भी जिवें हुण जिवें दी सिचुएशन बन रही है तुसीं कह रहे सी कि बहुत सारे बिल जिहड़े ने ऑनलाइन ही हुण इन्हां ने पास कर दिया करने ने। ऑनलाइन जो एक फेयरवेल फंक्शन भी होया अरुण मिश्रा होना तो उहदे भी शरेआम जिहड़ा एक जो उन्होंने सुप्रीम कोर्ट बार एसोसीएशन के प्रधान से दुष्यंत उन्होंने बोलने का मौका ही नहीं दिता गया तो उन्होंने रोस प्रगट किया अपना। मनदीप एक किड्डी माड़ी गल है क्योंकि वह दुष्यंत दवे जेड़े आ उत्थे बार कौंसल एसोसीएशन के प्रधान है उन्होंने बुलाया गया वो बड़े खुशी खुशी लाइन हुए फिर बार बार उन्होंने फोन कट्टिया गया और वो बोलना चाहते थे। कल तुहानू पता कि अरुण मिश्रा जेड़े जस्टिस सीगे जेड़े जिन्होंने प्रशांत भूषण एक रुपये का जुर्माना करके गए है वो शायद प्रशांत भूषण दे देंगे तो उन्होंने फेयरवेल से 2 तरीक न होनी सी उन्होंने बोलन नहीं दिता उन्हें पढ़ के सुनाया कि मैं तो इन्होंने 4 तरीकों ही करनिया हूँ जो बंदा चले ही गया छड़ के तो ये थोड़ी कहनी सी कहते पर मैं एक गल जरूर कहनी सी कि अपनी आत्मा वाल झाकी जरूर मारिया कर जे वो इन्हों सही से लगती है तो ठीक है वो एक शीशा देखते रहा कर ये गल कहनी सी ये तो उन्होंने कट दिता क्योंकि प्रशांत भूषण के हक में खड़े हुए थे इस करके तुसी किसी नूं नहीं बोलन देंदे इहदा मतलब है कि हुण वकीलां तों जिहड़े जज आ उह डरन लग गए आ सिक्का इही निकल रिहा बंदी जी। प्रोफेसर साहब समा हो गया जी हुण दर्शकों तों इजाजत लै लैंदा धन्नवाद तुहाडा साडे नाल जुड़न दे लई बहुत बहुत धन्नवाद मनदीप जी तुहाडा तुहाडी टीम दा और साडे श्रोतियां दा भी बहुत बहुत शुक्रिया। हुण तुसी मैनूं मनदीप कौर खालसा नूं दिओ आ गया सत श्री अकाल जी।